हेलो गाइस, वेलकम बैक टू आवर ब्लॉग। टाइम हो रहा सुबह दे 3:30। चला कितने जाने ही होगा, ऐसे थोड़े टाइम तक दसते हैं कितने जा रहे हैं असं दोनों। तो ये असं दोनों ही ब्लॉग दे चाहवे, बाकी थोनों टूर करावे। मेरी फेवरेट जगह है, मतलब मेरी तो हूँ असं हो गया थोड़ा जहा लेट, फटाफट असं तैयार होके थोड़ा डेस्टिनेशन पर मिलते हैं या फिर रास्ते जाते जाते मिलते हैं, क्योंकि टाइम देख सकते हो 7 जुलाई हो गई है। तो मैं नहीं चाहता कि एड्डा लंबा ब्लॉग बन जाए, तो थोड़ा जाके अपनी फेवरेट जगह पर मिल न मतलब फेवरेट जगह पर नहीं दी डेस्टिनेशन पर मिलते हैं, तो नाल थोड़ा आप ही पता लग जूगी कितने जा रहे हैं असं। चलो जी, असं तैयार होकर चले अपने मिशन किन्नी हूँ। असं फोन नहीं चकते, और मतलब कि फोन रखते हैं, और कि सा फोन फान या गैप हो जाए हूँ असं जाके उत्ते ही मिलेंगे थोड़ा। बाय। चलो जी, असं पहुँच गए अपने वीरान स्टेशन पर मलेरकोटला विद असिस्ट ऑफ ऑटो। काशी भाई तो मानते हैं कि मैंने क्या कानून रास्ते जो कोई अपन टक्कर टुकर जाता। लो जी, ये साढ़ा है मलेरकोटले का रेलवे स्टेशन। हूँ असं करते हैं ट्रेन की वेट, मिले ये हमारे ला देखो कैसे बड़ा से चलता है। दोरे जाता जिंद बादल कराते ये ऐसे बोलता है। चलो ते लो जी, उन्हें अपने हाथ आ गई है ट्रेन। ये हूँ असी ए जाके बैठते हैं ते अपने डब्बे दे लवे। लो जी, पर्द के पिछे दी और देख रहे अगे अगे। तो गाइस, साढ़े ना 3 सीटा दी गई, 1, 2 एंड 3। साढ़ा एक बंदा टाइम से आके मार गया मोक। लै जी, हूँ असं अपना समान करते हैं, बनाने बिस्तरा, फिर बिस्तरे बना के मिलते हैं। एंड इट्स टाइम टू अनबॉक्सिंग। लो जी, मेरा बन गया छोटा जिहा लो बैड, ते ओ भी पै गए हुण नवी पेन पै, क्योंकि मैं तो सोया भी नहीं सीगा। ते सो के तुहानू मिलने आ, बैग बुक भी सेटिंग कर लिया। बाय, गुड नाइट, गुड मॉर्निंग। मेरा मुंडा चाह पी रहा, किन्ने बज रहे ने? 8:30 हो रहे हैं। तो सवेरे थी कि मैं देखो ठंड लगती थी कि लगती है ओबियसली गल। तो मैं भी ब्रश ब्रुश करके चाह चू पी के फिर तैयार होंगे, तैयार होके तो आप जाने अपनी डेस्टिनेशन पर। तो ब्रश करिए, देखो पूरे पखा लग गया यार, टॉयलेट ब्रश करके फिर मिलते हैं। दो मैं हो गया रेडी, तो बैठे इन्होंने ठंड लग रही है, तो मैं पहला फटाफट चार्जर लगाने तो बाद फिर इन कंटिन्यू करते हैं। सिर्फ साढ़े ही एरिया साफ आ, बाकी तुम देख सकते हो कि मैं गंद पा के गए ने लोग। चलाओ चलिए, हूँ तुम मिलते हैं जाके अपने डेस्टिनेशन पे। चलो गाइस, हड्डी आ गया मेट्रो, तो हूँ अस चले हाँ मंडी हाउस तो वैसे करेंगे चेंज, तो जावे अस अपने JLN, तो हूँ इतने जाके मिलते हैं। गाइस, असी पहुँच गया अपने और ना बंदा खा रहा ना मैं खान दे रहा, कहना फटाफट काम कर। तो यह है मेरा कॉलेज, तो हूँ असी नहीं, तो यह है मेरा कॉलेज एक्स कॉलेज, तो उधर असी हूँ लवेंगे डिग्री, क्योंकि सारी डिग्री आ गई है। एंड फाइनली आई एम अ ऑफिशियल ग्रेजुएट स्टूडेंट, मेरी थर्ड डिग्री आ गई। हाँ,
ਤੇ ਹੁਣ ਤੁਹਾਨੂੰ ਅਸੀਂ ਆਪਣਾ ਕੋਲੇ ਵੀ ਦਿਖਾਵਾਂਗੇ ਅਤੇ ਤੁਸੀਂ ਦੇਖੀ ਚੱਲਿਓ। ਹੇ ਗਾਈਸ, ਤਾਂ ਸਾਨੂੰ ਮਿਲ ਗਈ ਆ ਸਾਡੀ ਡਿਗਰੀ ਅਤੇ ਅਤੇ ਮੇਰੇ ਨਾਲ ਨੇ ਕਾਸ਼ੀ ਬਾਈ ਅਤੇ ਸਾਡਾ ਸਾਹ ਬਹੁਤ ਹੀ ਖਸਕੀ ਸਮਝੋ। ਹੇ ਗਾਈਸ, ਅਸੀਂ ਆ ਗਏ ਹੁਣ ਆਪਣੇ ਹੰਗਰੀ ਪੁਆਇੰਟ ਨਾ ਸੋਰੀ ਮੈਗੀ ਪੁਆਇੰਟ। ਅਸੀਂ ਉਰੇ ਬੈਠ ਹੁੰਦੇ ਸੀਗੇ, ਕਬੀਰ ਬੈਠੇ ਆ, ਜਿੱਲੂ, ਆਸਤਾ, ਦਿਵਿਆ, ਮੈਂ ਉਰੀ ਆ। ਲਓ ਜੀ, ਸਾਡਾ ਆ ਗਿਆ ਆਹਾ ਕੁਲਚੇ ਛੋਲੇ। ਬਹੁਤ ਥੱਕ ਗਿਆ, ਕੰਮ ਫਿਰ ਵੀ ਨਹੀਂ ਹੋਇਆ, ਗੁੱਸਾ ਬਹੁਤ ਆ ਰਿਹਾ। ਦੋ ਮੈਂ ਕਹਿੰਦਾ ਕਦੇ ਵੀ ਇਹਨੇ ਦਿੱਲੀ ਯੂਨੀਵਰਸਿਟੀ 'ਚ ਐਡਮਿਸ਼ਨ ਲਵੋ। ਸਟੱਡੀ ਯੂਨੀਵਰਸਿਟੀ ਸਭ ਤੋਂ ਘਟੀਆ ਯੂਨੀਵਰਸਿਟੀ ਹੈਗੀ ਆ ਦਿੱਲੀ ਯੂਨੀਵਰਸਿਟੀ। ਕੋਈ ਟੀਚਰ ਹੀ ਨਹੀਂ ਮਿਲਦਾ, ਅਪੁਆਇੰਟਮੈਂਟ ਲਵੋ ਜੀ ਟੀਚਰਾਂ ਦੀ, ਕਿਉਂ ਬੜੇ ਹੋਏ ਆ। ਖਾਣਿਆ ਖਾ ਕੇ ਮਿਲ ਗਿਆ, ਜਬ ਸੇ ਗਾਈਸ ਜ਼ਿੰਦਗੀ ਮੇਂ ਇਹ ਆਇਆ, ਜ਼ਿੰਦਗੀ ਬਰਬਾਦ ਹੋ ਗਈ ਹੈ ਹਮਾਰੇ ਤੋਂ, ਟਰਨ ਟਰਨ ਕਰ ਕਰਕੇ, ਹੈ ਨਾ। ਹੇ ਗਾਈਸ, ਵੈਲਕਮ ਬੈਕ ਟੂ ਅਵਰ ਵਲੌਗ। 5 ਵੱਜ ਗਏ ਨੇ, ਆ ਪਿਛਲਾ ਮੇਰਾ ਕੋਲੇਜ ਆ ਅਤੇ ਆ ਦੇਖੋ ਹੁਣ ਅਸੀਂ ਘਰ ਨੂੰ ਚੱਲੇ। ਇੱਕ ਵੀ ਮਤਲਬ ਟਾਈਮ ਨਹੀਂ ਲੱਗਿਆ ਦਿਖਾਉਣ ਦਾ, ਕਿਉਂਕਿ ਬਹੁਤ ਹੀ ਜ਼ਿਆਦਾ ਕੀ ਕਰੀਏ ਆਪਣੀ ਖੱਜਲ ਖੁਆਰੀ। ਹੋਏ ਹੋਏ, 1, 2, 3 ਡਿਊ 'ਚ ਐਡਮਿਸ਼ਨ ਨਾ ਲਵੋ ਵੀ ਲੈਟਰ, ਕੋਈ ਟੀਚਰਾਂ ਦਾ ਨਹੀਂ ਪਤਾ ਟੀਚਰ ਕਿੱਥੇ ਨੇ, ਕਿਹੜੇ ਨੇ, ਕਿਹੜੀ ਜਗ੍ਹਾ 'ਚ ਖੁੰਝੇ 'ਚ ਬੜੇ ਨੇ। ਹਾਂ, ਸਾਡਾ ਸਾਰਾ ਕੋਲੇਜ ਆ ਵੈਸੇ ਹੈਗਾ ਤਾਂ ਮਤਲਬ ਕਿ ਵਧੀਆ ਕੋਲੇਜ ਆਇਆ ਸੀ ਗੱਲ ਸੀਗੀ, ਬਟ ਦਿਖਾਉਣ ਦਾ ਟਾਈਮ ਹੀ ਨਹੀਂ ਮਿਲਿਆ। ਜੇ ਆਪਾਂ ਪਾਣੀ ਭਰਾ ਭਰ ਕੇ ਲੈ ਕੇ ਨਾ ਆਇਓ, ਫਿਰ ਉੱਥੇ ਲੈਂਦੇ ਹਾਂ ਦਿਖਾਉਂਦੇ ਹਾਂ। ਅਤੇ ਪਾਣੀ ਭਰ ਲਿਆ, ਬਟ ਜਿਹੜੇ ਸਰ ਮੇਰੇ ਪੰਜਾਬੀ ਦੇ ਟੀਚਰ ਨੇ ਰਤਨ ਮੈਡਮ ਅਤੇ ਹੋਰ ਵੀ 3-4 ਨੇ, ਕਮਲਜੀਤ ਸਰ, ਕਮਲ ਸਰ ਸਭ ਤੋਂ ਬੈਸਟ ਸਰ ਨੇ, ਮਤਲਬ ਬੈਸਟ ਟੀਚਰਸ ਨੇ ਪੂਰੀ ਯੂਨੀਵਰਸਿਟੀ ਦੇ ਵਿੱਚ। ਬਟ ਹੋਰ ਕਿਸੇ ਨੂੰ ਨਹੀਂ ਮਿਲਣਾ ਤਾਂ ਉਰੇ ਇੰਨੀ ਤਹਿਜ਼ੀਬ ਹੈਗੀ ਆ ਗੱਲ ਕਰਨ ਦੀ ਜਿੰਨੀ ਰਤਨ ਮੈਮ ਨੂੰ, ਸਾਨੂੰ ਸਾਡੇ ਕਮਲ ਸਰ ਨੂੰ, ਜਾਂ ਮਰਜ਼ੀ ਕੋਲ ਕਰੋ ਚੱਕਦੇ ਨੇ। ਅਗਰ ਤੁਹਾਨੂੰ ਉਰੇ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਣੀ ਤਾਂ ਪੰਜਾਬੀ ਜ਼ਰੂਰ ਲਈਓ, ਬਾਕੀ ਹੋਰ ਕੋਈ ਸਬਜੈਕਟ ਦੀ ਮੈਂ ਗਰੰਟੀ ਲੈਂਦਾ, ਕਿਉਂਕਿ ਸਾਰੀ ਘਟੀਆਂ ਨੇ। EVS ਵਾਲੇ ਸਰ ਵੀ ਬਹੁਤ ਵਧੀਆ ਨੇ, ਅੰਮ੍ਰਿਤਸਰ। ਬਾਕੀ ਮਿਲਦੇ ਹਾਂ ਹੁਣ ਅਸੀਂ ਤੁਹਾਨੂੰ ਜਾ ਕੇ ਜਿੱਥੇ ਮਲੇਰ ਕੋਲ ਲੈਂਦਾ ਡੇਰਾ ਹੈ, ਕਿੱਥੇ ਜਮਾ ਮਸਜਿਦ ਤੋਂ ਅਸੀਂ ਪਹੁੰਚ ਗਏ ਮੈਟਰੋ ਸਟੇਸ਼ਨ 'ਤੇ। ਦੁਨੀਆ ਨੂੰ ਦੇਖ ਕੇ ਖੁਸ਼ੀ ਹੋ ਰਹੀ ਆ ਅਤੇ ਕਾਸ਼ੀ ਬਾਈ ਵੀ। ਲਓ ਜੀ, ਮੈਟਰੋ ਵੀ ਆ ਗਿਆ ਸਾਡੀ, ਹੁਣ ਅਸੀਂ ਮੈਟਰੋ ਫੜ ਕੇ ਜਾਵਾਂਗੇ ਅਸੀਂ ਜਮਾ ਮਸਜਿਦ। ਇੰਨੇ ਮੈਟਰੋ ਛੱਡਦੀ ਆ, ਇਹ 'ਚ ਭੀੜ ਵਾਲੀ ਆ, ਹੁਣ ਇਹ ਚੱਲੀ, ਹੁਣ 2 ਮਿੰਟਾਂ ਬਾਅਦ ਜਿਹੜੀ ਆਊਗੀ ਉਹਦੇ 'ਚ ਜਾਵਾਂਗੇ ਅਸੀਂ। ਉਹ ਸ਼ਰਮਾ ਗਿਆ ਬੰਦਾ, ਜਾਣ ਕੇ ਵੀ ਵੀਡੀਓ ਬਣਾ ਰਿਹਾ। ਸਾਨੂੰ ਸੀਟ ਮਿਲ ਗਈ ਆ ਅਤੇ ਹੁਣ ਅਸੀਂ ਜਾਵਾਂਗੇ ਜਮਾ ਮਸਜਿਦ, ਅਤੇ ਜਮਾ ਮਸਜਿਦ ਜਾ ਕੇ ਮਿਲਾਂਗੇ। ਬਾਈਕ ਅਸੀਂ ਪਹੁੰਚੇ ਹਾਂ ਜਮਾ ਮਸਜਿਦ, ਆਹ ਦੇਖੋ ਰੇ ਕੀ ਨੇ, ਕਿੱਥੇ ਗਏ ਉਹ ਰੇ, ਇਹ ਸੱਪ ਦੇ ਦੁਸ਼ਮਣ। ਇਹ ਵੈਸੇ ਬੰਦੇ ਨੂੰ ਤਾਂ ਮਾਰਦੇ ਨਹੀਂ ਹੁੰਦੇ, ਨਹੀਂ ਮਾਰਦੇ, ਸਾਪ ਖਾ ਗਏ ਇਹ। ਵਾਹ, ਉਹ ਦੇਖੋ ਕਿਵੇਂ ਫਿਰਦੇ ਨੇ। ਅਤੇ ਫਾਈਨਲੀ ਅਸੀਂ ਪਹੁੰਚ ਗਏ ਮਲੇਰਕੋਟਲਾ ਵਾਲੇ ਦੀ ਸ਼ਾਨ ਜਮਾ ਮਸਜਿਦ ਦੇ ਵਿੱਚ, ਜਿੱਥੇ ਮਲੇਰਕੋਟਲਾ ਵਾਲਿਆਂ ਨੂੰ ਬਹੁਤ ਸਕੂਨ ਮਿਲਦਾ। ਹੁਣ ਅਸੀਂ ਵੀ ਦੇਖਦੇ ਹਾਂ ਉਰੇ, ਖਾਂਦੇ ਹਾਂ, ਪੀਂਦੇ ਹਾਂ, ਜੇ ਕਿਤੇ ਗਏ ਘੁੰਮੇ ਤਾਂ ਤੁਹਾਨੂੰ ਇੱਥੇ ਦਿਖਾਵਾਂਗੇ ਇਨਸ਼ਾਅੱਲਾ। ਨਹੀਂ, ਥੱਕ ਤਾਂ ਅਸੀਂ ਬਹੁਤ ਗਏ ਹਾਂ। ਲਓ ਜੀ, ਅਸੀਂ ਹੁਣ ਥੱਕ ਹਾਰ ਕੇ ਆ ਗਏ ਰੋਟੀ ਖਾਣ, ਜਵਾ ਹੀ ਸਕੂਨ ਹੀ ਸਕੂਨ ਇਹਦੇ ਨੀਚੇ। ਹੁਣ ਅਸੀਂ ਰੋਟੀ ਖਾਵਾਂਗੇ, ਖਾ ਕੇ ਫਿਰ ਕੁੱਤੇ ਖਾਣੀ ਕਰਾਂਗੇ, ਕੁੱਤੇ ਖਾਣੀ 'ਚ ਖੂਨ ਦਿਖਾਵਾਂਗੇ ਅਸੀਂ ਕੀ ਕਰਿਆ। ਅਸੀਂ ਨੂੰ ਬਹੁਤ ਲੰਬਾ ਨਹੀਂ ਖਿੱਚਦੇ ਵਲੌਗ ਨੂੰ, ਜਿੰਨਾ ਵੀ ਹੋਊਗਾ ਛੋਟਾ ਛੋਟਾ ਕਰਕੇ ਖਤਮ ਕਰ ਦਾਂਗੇ, ਕਿ ਬੈਟਰੀ ਵੀ ਲੋਅ ਹੋਣ ਵਾਲੀ ਹੈ ਮੇਰੇ ਫੋਨ ਦੀ, ਔਰ ਵਲੌਗ ਦੇ ਚੱਕਰਾਂ 'ਚ ਮੈਂ ਚਲਾ ਜਾਵਾਂ। ਅਤੇ ਜਿਹੜੇ ਕੰਮ ਲਿਆ ਸੀਗੇ ਹੋਇਆ ਨਹੀਂ, ਬਸ ਡਿਗਰੀ ਮਿਲ ਗਈ ਇੱਕ, ਬਾਕੀ ਖਾਣਿਆ ਖਾ ਕੇ ਮਿਲਿਆ ਤੁਹਾਨੂੰ। ਹੈਲੋ, ਵੈਲਕਮ ਬੈਕ। ਅਤੇ ਹੁਣ ਅਸੀਂ ਖਾਣ ਲੱਗੇ ਹਾਂ ਰੋਟੀ ਪੱਥਰ ਨੋ, ਅਤੇ ਹੁਣ ਅਸੀਂ ਖਾ ਕੇ ਤੁਹਾਨੂੰ ਮਿਲਦੇ ਹਾਂ। ਇਹ ਚਾਰਜਰ ਲੱਗਿਆ। ਲਓ ਬਾਈ, ਜਮਾ ਮਸਜਿਦ ਨੂੰ ਸੀ ਆਫ ਕਰਨ ਦਾ ਟਾਈਮ ਆ ਗਿਆ, ਅਸੀਂ ਗਏ ਤਾਂ ਹੈ ਨਹੀਂ ਅੰਦਰ, ਬਸ ਹੁਣ ਅਸੀਂ ਚੱਲੇ, ਥੱਕ ਗਏ ਹਾਂ।
ਹੁਣ ਅਸੀਂ ਦੇਖਦੇ ਕਿਤੇ ਹੋਰ ਜਾਈਏ ਅਤੇ ਜਾ ਕੇ ਫਿਰ ਮਿਲਦੇ ਹਾਂ ਤੁਹਾਨੂੰ ਜੇ ਅਗਰ ਗਏ ਨਹੀਂ ਫਿਰ ਤੁਹਾਨੂੰ ਰੇਲਵੇ ਸਟੇਸ਼ਨ 'ਤੇ ਮਿਲਾਂਗੇ ਅਤੇ ਆਹ ਸਟੇਸ਼ਨ ਦੇ ਉੱਤੇ ਆਏ ਅਸੀਂ ਇਹ ਸਟੇਸ਼ਨ ਦਾ ਨਾਮ ਹੈਗਾ ਮੰਡੀ ਹਾਊਸ ਕਾਸ਼ ਭਾਈ ਕਹਿੰਦੇ ਇਹ ਸੱਚੀ ਬੰਦਿਆਂ ਦੀ ਮੰਡੀ ਆ ਉਰੇ ਅਸੀਂ ਪਹੁੰਚ ਗਏ ਹਾਂ CP ਕੈਨਾਟ ਪਲੇਸ ਜੋ ਕਿ ਲੁਕੋ ਫੋਨ ਆ ਗਿਆ ਵੈਲਕਮ ਬੈਕ ਮੁੰਡਾ ਸ਼ਰਮਾ ਰਿਹਾ ਅਸੀਂ ਆਏ ਹਾਂ ਹੁਣ H&M ਅਤੇ ਆਏ ਵੀ ਹਾਂ ਹੁਣ ਅਸੀਂ ਜਾ ਵੀ ਰਹੇ ਹਾਂ ਕਿਉਂਕਿ ਸਾਨੇ ਲੈ ਲਿਆ ਇੱਕ ਪਤਾ ਨਹੀਂ ਉਹ ਦਿਖਾਵਾਂਗੇ ਤੁਹਾਨੂੰ ਬਾਅਦ 'ਚੋਂ ਜਾ ਕੇ ਅਤੇ ਟਾਈਮ ਬਹੁਤ ਹੋ ਗਿਆ ਹੁਣ ਅਸੀਂ ਚੱਲੇ ਕਿਉਂਕਿ ਟਾਈਮ ਬਹੁਤ ਹੋ ਗਿਆ ਅਤੇ ਹੁਣ ਅਸੀਂ ਜਾ ਰਹੇ ਹਾਂ ਘਰ ਦੈਟ ਰੇਲਵੇ ਸਟੇਸ਼ਨ ਉਸ ਤੋਂ ਬਾਅਦ ਅਸੀਂ ਜਾਵਾਂਗੇ ਆਪਣੇ ਲੇਟ ਕੋਟਲੇ ਔਰ ਬਾਏ ਬਾਏ ਰੱਬ ਇੰਨਾ ਕੁ ਅਮੀਰ ਬਣਾ ਦੇ ਕਿ ਜਦੋਂ ਵੀ ਇੱਧਰ ਬੜੀ ਹੈ ਸਾਰਿਆਂ 'ਚ ਹੈ ਨਾ ਸੋਚਣਾ ਨਾ ਪਵੇ ਐਂ ਹੋਵੇ ਬਸ ਚਲੋ ਚੱਲੀਏ ਆੜੀਦਾਸ ਪਿਊਮਾ ਜ਼ੈਨ ਅਤੇ ਸਪੋਰਟਸ ਵਾਲੇ ਹੋਰ ਕਹਿੰਦੇ ਉਹਨੂੰ ਬਾਠਾ ਦਾ ਝੀਲ ਯਹਾਂ ਪਰ ਆਪਕੋ ਮਿਲ ਜਾਏਗੇ ਸਭੀ ਆਲਮੋਸਟ ਬ੍ਰਾਂਡ ਹਰ ਨੈਸ਼ਨ ਕੇ ਅੱਛੀ ਹੈ ਪੂਰੀ ਮਸਤ ਹੈ ਸੈਕਸੀ ਵਿਊ ਹੈ ਇਸਕਾ ਰਾਤ ਕਾ ਵੀ ਔਰ ਵੋ ਪਿੱਛੇ ਹੈ ਪਾਰਕ ਔਰ ਯਾ ਵੁੱਡਲੈਂਡ ਬਚਪਨ ਦੇ 'ਚ ਸਪਨਾ ਸੀਗਾ ਵੀ ਵੁੱਡਲੈਂਡ ਦੇ ਉਹ ਪਾਉਣੇ ਨੇ ਬੂਟ ਵਗੈਰਾ ਵਧੀਆ ਪੂਰਾ ਨਹੀਂ ਹੋਇਆ ਬੂਟ ਬਹੁਤ ਉਹ ਸੀਗਾ ਉਸ ਟਾਈਮ ਟ੍ਰੈਂਡਿੰਗ 'ਚ ਵੁੱਡਲੈਂਡ ਬਹੁਤ ਸ਼ੌਂਕ ਸੀਗਾ ਸਹੀ ਹੈ ਵਧੀਆ ਪੂਰਾ ਨਹੀਂ ਹੋਇਆ ਅਤੇ ਹੁਣ ਅਸੀਂ ਚੱਲੇ ਹਾਂ ਪਾਲਿਕਾ ਬਾਜ਼ਾਰ ਉਹ ਦੇਖੋ ਸਾਹਮਣੇ ਅਤੇ ਹੁਣ ਅਸੀਂ ਆ ਗਏ ਹਾਂ ਪਾਲਿਕਾ ਬਾਜ਼ਾਰ ਦੇ ਵਿੱਚ CP ਤੋਂ ਹੁਣ ਸਰਕਲ ਦੇ ਵਿੱਚ ਘੁੱਬੀ ਜਾਊਗੀ ਕਿਹਨੇ ਕਿਹਾ ਬੋਲੀ ਜਾਂਦਾ ਉਹਦਾ ਕੀ ਆ ਅਤੇ ਹੁਣ ਅਸੀਂ ਉਰੇ ਦੇਖਦੇ ਹਾਂ ਕੋਈ ਚੀਜ਼ ਲੈਂਦੇ ਹਾਂ ਤੁਸੀਂ ਵੀ ਆਈਓ ਸਭ ਤੋਂ ਸਸਤੀਆਂ ਚੀਜ਼ਾਂ ਮਿਲਦੀਆਂ ਨੇ ਉਰੇ ਅਤੇ ਪਾਲਿਕਾ ਬਾਜ਼ਾਰ ਰਾਜੀਵ ਚੌਂਕ ਤੋਂ ਗਾਈਜ਼ ਅਸੀਂ ਲੈ ਲਈਏ AC ਦੀ ਹਵਾ ਪੂਰੀ ਅਤੇ ਹੁਣ ਅਸੀਂ ਚੱਲੇ ਹਾਂ ਬਾਹਰ ਨੂੰ ਕਿਉਂਕਿ ਸਾਨੂੰ ਸਾਡੇ ਮਤਲਬ ਦਾ ਉਰੇ ਕੋਈ ਸਮਾਨ ਨਹੀਂ ਸੀਗਾ ਅਤੇ ਹੁਣ ਅਸੀਂ ਚੱਲੇ ਹਾਂ ਬਾਹਰ ਨੂੰ ਸਾਰਾ ਟੋਟਲੀ ਗੰਦ ਨਹੀਂ ਵੈਸੇ ਮਾਰਕੀਟ ਤਾਂ ਘੁੰਮ ਲਈ ਆ ਅਗਰ ਤੁਸੀਂ ਆਵੋ ਹੈਗਾ ਠੀਕ ਆ ਠੀਕ ਵੀ ਨਹੀਂ ਹੈਗਾ ਲੋ ਜੀ ਉਹਨਾਂ ਨੇ ਦਿਖਾ ਦਿੱਤਾ ਸਾਨੂੰ ਰਾਸਤਾ ਬਾਹਰ ਦਾ ਚੌਧਰੀ ਜਮਸੇਰ ਸਾਹਿਬ ਜੀ ਮਿਲ ਗਏ ਨੇ ਕਹਿਣਗੇ ਵੀ ਦੇਖ ਲਿਓ ਫੋਨ ਕਰ ਲਓ ਚੌਧਰੀ ਨੂੰ ਚੌਧਰੀ ਬਿਜ਼ੀ ਆ ਦੇਖ ਦੇਖ ਕੇ ਉਹਨਾਂ ਨੂੰ ਅਸੀਂ ਵੀ ਜਾ ਰਹੇ ਹਾਂ ਬਸ ਹੁਣ ਕਿਉਂਕਿ ਸਾਡੀ ਟ੍ਰੇਨ ਦਾ ਟਾਈਮ ਹੋ ਗਿਆ ਅਤੇ ਹੁਣ ਜਾ ਕੇ ਬਹੁਤ ਹੀ ਬੜੀ ਦੁਖਦਾਇਕ ਖਬਰ ਹੋ ਗਈ ਸਾਡੇ ਲਈ ਇੱਕ ਬਹੁਤ ਹੀ ਬੜਾ ਟਵਿਸਟ ਇੱਕ ਸਭ ਤੋਂ ਵਧੀਆ ਟਵਿਸਟ ਇਹ ਆ ਕਿ ਅਸੀਂ ਆਉਂਦੇ ਦੀ ਔੜ ਤੋਂ ਦਾ ਮਤਲਬ ਕਿ ਦਿੱਲੀ ਤੋਂ ਮਲੇਰਕੋਟਲੇ ਤੋਂ ਦਿੱਲੀ ਦੀਆਂ ਤਾਂ ਸਾਨੂੰ ਟਿਕਟਾਂ ਕਰਾ ਲਿਆ ਸੀਗੀਆਂ ਸੈਕਿੰਡ ਕਲਾਸ ਦੇ ਵਿੱਚ ਅਤੇ ਆਉਂਦੇ ਹੋਏ ਸਾਨੂੰ ਇਹ ਐਕਸਪੀਰੀਅੰਸ ਕਰਨਾ ਸੀਗਾ ਵੀ ਜਰਨਲ ਦਾ ਕਿਵੇਂ ਹੁੰਦਾ ਅਤੇ ਅਸੀਂ ਹੁਣ ਕੀ ਕਹਿੰਦੇ ਸਾਡੀ ਜਿਹੜੀ ਸੀਟ ਸੀਗੀ ਅਸੀਂ ਕਰਵਾਈ ਨਹੀਂ ਸੀਗੀ ਕਿਉਂਕਿ 1 side ਹੀ ਕਰਵਾਈ ਸੀਗੀ ਅਤੇ ਹੁਣ ਅਸੀਂ ਜਾਵਾਂਗੇ ਦੋਨੋਂ ਮੈਂ ਔਰ ਕਾਸ਼ੀ ਭਾਈ ਜਰਨਲ ਦੇ ਵਿੱਚ ਅਤੇ ਜਰਨਲ ਦਾ ਐਕਸਪੀਰੀਅੰਸ ਦੇਖਦੇ ਹਾਂ ਅਤੇ ਫਸਟ
सैकेंड क्लास का तुम देख लोगे वो फस्ट भी ए बी ब्लॉक तो हम जाके टिकट लैने देखते हैं टिकट में कि भीड़ है कि नहीं तो ओबियसली गल जनरल का एक्सपीरियंस ठीक होगा क्योंकि पता ही है तुम्हें भी कंपेयर कर नहीं कर सकते ए सी आप बाकी जाके देख रहे हैं इंशाल्लाह कि पता वधिया हो जनरल का एक्सपीरियंस है ना बई तो हम इसी टिकट लैने जाके तो मिलते हैं थोड़ा रेलवे स्टेशन से बाय बाय तो काशी भाई भी तैयार ने जनरल च तैयार जानू एंड मैं भी तैयार हाँ पूरा एक्साइटेड हाँ कि एक्सपीरियंस और इनू करते हूँ आप बाय तो जाके लैने टिकट जनरल की देखते हैं एक्सपीरियंस उसका भी हूँ सामने मतलब कि जी कैब कराई सी वो आ गई है पाँच दस मिनट बाद वेट कर रहे हैं तो आने बाद गड्डी बैठ वो आ गई इंडिकेटर दे दी आ रही है कि चलो मिलते बैठ के थोनू काशी भाई कह रहे इनू भी सब बंदा नहीं आ रही है सब बंदा नहीं आ गई लो जी असं बैठते हैं असं बैठ गए अपनी कैब के बिच तो पी एन जी चला रहे हैं तो हूँ असं चले अपने शहर मलेरकोटला Hey guys, welcome back. ते काशी भाई हूँ लै रहे हैं टिकट लैन लग गई है जनरल की तो हूँ असं थोड़ा टिकट लैके मिलते हैं क्योंकि असं हूँ ही पहुँच सके रेलवे स्टेशन से बंदा टिकट लै रहा फिर मिल गया थोड़ा टिकट तो बाद तो गाइस साड़ी ट्रेन आ गई है फीलिंग ऐसे ऐसे है कि सीट मिलेगी या नहीं तो ये आ रही है हमारी ट्रेन और इसका इंजन ये खड़ा है और हम देखते हैं कि लेट्स प्ले एंड स्टार्ट लोग देखो कितनी ऑडियंस गाइस वेलकम बैक सामने मिल गया सीट ते अब भैया भी देखो कि मैं स्मेल आ रही है सीट बहुत मुश्किल मिली है बहुत ही ज़्यादा अनएक्सपेक्टेड सी इस स्क्रीन दे थोनों एक ए क्लास तो सामने सुबह तो गुड मॉर्निंग गाइस असी पहुँच गए हैं अपने घर मलेरकोटला तो मैं रख दी तो बहुत ही घटिया एक्सपीरियंस रहा पूरी अखा बंद हो रही ने मेरिया तो अस दिखा भी नहीं सकते थे क्योंकि बहुत लोग उपर के उपर चढ़ रहे थे प्राइवेसी रखी सैया बेचारे की तो बस हम जाके सोने बाय गुड नाइट अल्लाह हाफिज़।